ਡੀਅਰ ਸਟੂਡੈਂਟਸ, ਅੱਜ ਆਪਾਂ ਗੱਲ ਕਰਾਂਗੇ ਕਲਾਸ 10 ਸਪਲੀਮੈਂਟਰੀ ਰੀਡਰ ਦੇ ਲੈਸਨ ਦੇ ਇੰਪੋਰਟੈਂਟ ਕੁਐਸਚਨਸ ਕਿਹੜੇ ਕਿਹੜੇ ਨੇ ਜਿਹੜੇ ਆਪਣਾ ਨੂੰ ਐਗਜ਼ਾਮ ਦੇ ਵਿੱਚ ਪੁੱਛੇ ਗਏ ਨੇ ਜਾਂ ਪੁੱਛੇ ਜਾ ਸਕਦੇ ਨੇ। ਕਿਹੜੇ ਕਿਹੜੇ ਕੁਐਸਚਨਸ ਜਿਹੜੇ ਉਹ ਐਗਜ਼ਾਮ ਦੇ ਵਿੱਚ ਆਏ ਹੋਏ ਨੇ ਅਤੇ ਕਿਹੜੇ ਆਉਣ ਵਾਲੇ ਨੇ ਅੱਜ ਆਪਾਂ ਡਿਸਕਸ ਕਰਾਂਗੇ। ਲੈਸਨ 1 ਬੈਡ ਨੰਬਰ 29, ਇਸ ਲੈਸਨ ਦੇ ਵਿੱਚੋਂ ਕਿਹੜੇ ਪ੍ਰਸ਼ਨ ਇੰਪੋਰਟੈਂਟ ਨੇ ਅੱਜ ਆਪਾਂ ਜਾਣਾਂਗੇ। ਪਹਿਲਾ ਕੁਐਸਚਨ, ਹਾਊ ਡਿਡ ਦ ਆਥਰ ਲੋਸ ਹਿਸ ਆਈਸਾਈਟ, ਲੇਖਕ ਆਪਣੀ ਅੱਖਾਂ ਦੀ ਰੋਸ਼ਨੀ ਕਿਵੇਂ ਗਵਾ ਦਿੰਦਾ ਹੈ। ਇਹ ਕੁਐਸਚਨ ਇੰਪੋਰਟੈਂਟ ਹੈ ਕਿਉਂਕਿ ਉਸ ਦਾ ਇੱਕ ਐਕਸੀਡੈਂਟ ਹੋ ਜਾਂਦਾ ਹੈ ਜਿਹਦੇ ਕਾਰਨ ਉਸ ਦੇ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ। ਸੈਕਿੰਡ ਇੰਪੋਰਟੈਂਟ ਕੁਐਸਚਨ, ਵਟ ਡਿਡ ਦਾ ਆਥਰ ਡੂ ਬਿਫੋਰ ਹੀ ਲੋਸਟ ਹਿਸ ਆਈ ਸਾਈਟ, ਉਸ ਦੀ ਅੱਖਾਂ ਦੀ ਰੋਸ਼ਨੀ ਜਾਣ ਤੋਂ ਪਹਿਲਾਂ ਲੇਖਕ ਕੀ ਕੰਮ ਕਰਦਾ ਸੀ। ਹੀ ਵਾਸ ਅ ਪੇਂਟਰ, ਉਹ ਇੱਕ ਪੇਂਟਰ ਸੀ। ਨੈਕਸਟ ਇੰਪੋਰਟੈਂਟ ਕੁਐਸਚਨ, ਹੂ ਡਿਡ ਦਾ ਆਥਰ ਮੀਟ ਇਨ ਦਾ ਹੋਸਪਿਟਲ ਵਾਰਡ, ਵਾਈ ਵਾਸ ਹੀ ਦੇਅਰ, ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਹੋਸਪਿਟਲ ਵਾਰਡ ਦੇ ਵਿੱਚ ਲੇਖਕ ਕਿਸ ਨੂੰ ਮਿਲਦਾ ਹੈ, ਉਹ ਮਿਲਦਾ ਹੈ ਨਈਮ ਨੂੰ। ਤੇ ਉਹ ਕਿਉਂ ਜਾਂਦਾ ਹੈ, ਉਹ ਆਪਣੀ ਅੱਖਾਂ ਦਾ ਇਲਾਜ ਕਰਵਾਉਣ ਦੇ ਲਈ ਜਾਂਦਾ ਹੈ। ਉਸ ਤੋਂ ਬਾਅਦ ਇੰਪੋਰਟੈਂਟ ਕੁਐਸਚਨ ਹੈ, ਵਾਈ ਡਿਡ ਨਈਮ ਨੋਟ ਗੈਟ ਇਸ ਟ੍ਰੀਟਮੈਂਟ ਡਨ, ਉਹ ਨਹੀਂ ਕਰਵਾ ਪਾਇਆ ਅਤੇ ਕਿਉਂ ਨਹੀਂ ਕਰਵਾ ਸਕਿਆ ਸੀ ਆਪਣਾ ਇਲਾਜ, ਕਿਉਂਕਿ ਉਸਨੇ ਆਪਣੇ ਸਾਰੇ ਪੈਸੇ ਲੇਖਕ ਦੀ ਪੇਂਟਿੰਗਸ ਖਰੀਦਣ ਦੇ ਵਿੱਚ ਲਗਾ ਦਿੱਤੇ ਸੀ। ਨੈਕਸਟ ਇੰਪੋਰਟੈਂਟ ਕੁਐਸਚਨ, ਵੇਅਰ ਵਾਸ ਨਈਮ ਵੈਨ ਦਾ ਆਥਰ ਰੀਗੇਨਡ ਹਿਸ ਆਈਸਾਈਟ, ਨਈਮ ਕਿੱਥੇ ਸੀ ਜਦੋਂ ਲੇਖਕ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਂਦੀ ਹੈ, ਉਹ ਹੋਸਪਿਟਲ ਛੱਡ ਕੇ ਚਲਾ ਜਾਂਦਾ ਹੈ। ਇਹ ਕੁਐਸਚਨਸ ਜਿਹੜੇ ਨੇ ਸਾਰੇ ਹੀ ਇੰਪੋਰਟੈਂਟ ਨੇ, ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਐਗਜ਼ਾਮ ਦੇ ਵਿੱਚ ਪੁੱਛੇ ਜਾਣਗੇ, ਤੁਸੀਂ ਇੰਨੇ ਹੀ ਪ੍ਰਸ਼ਨ ਲਰਨ ਕਰ ਸਕਦੇ ਹੋ। ਨੈਕਸਟ ਲੈਸਨ, ਟੂ ਹਾਫ ਅ ਰੁਪੀਸ ਵਰਥ। ਪਹਿਲਾ ਕੁਐਸਚਨ, ਹਾਊ ਡਿਡ ਸੁਬੀਆ ਮੈਨੇਜ ਟੂ ਗੈਟ ਰਾਈਸ ਡਿਊਰਿੰਗ ਦ ਡਰੋਟ, ਜਦੋਂ ਅਕਾਲ ਪੈਂਦਾ ਸੀ, ਸੁੱਖਾ ਪੈਂਦਾ ਸੀ ਤਾਂ ਸੁਬੀਆ ਚਾਵਲ ਇਕੱਠੇ ਕਰਨ ਦੇ ਵਿੱਚ ਕਿਵੇਂ ਕਾਮਯਾਬ ਹੁੰਦਾ ਸੀ। ਉਹ ਵਿਲੇਜ ਟੂ ਵਿਲੇਜ ਜਾਂਦਾ ਸੀ ਅਤੇ ਕੁਲੈਕਟ ਕਰਦਾ ਸੀ। ਜਿਹੜਾ ਮੋਸਟ ਇੰਪੋਰਟੈਂਟ ਕੁਐਸਚਨ ਹੈ, ਵਟ ਇਜ਼ ਦ ਮੀਨਿੰਗ ਆਫ ਦ ਸਟੇਟਮੈਂਟ ਰਾਈਸ ਵਾਸ ਇਨ ਹਿਸ ਬਲੱਡ, ਚਾਵਲ ਉਸ ਦੀ ਰਗਾਂ ਵਿੱਚ ਸੀ, ਇਹਦਾ ਮਤਲਬ ਕੀ ਹੈ ਕਿ ਉਹ ਚਾਵਲਸ ਦੇ ਬਾਰੇ ਸਾਰਾ ਕੁਝ ਜਾਣਦਾ ਸੀ। ਨੈਕਸਟ ਇੰਪੋਰਟੈਂਟ ਕੁਐਸਚਨ ਕਿਹੜਾ ਹੈ, ਬੀ ਸਾਈਡ ਸੇਲਿੰਗ ਰਾਈਸ ਵਟ ਡਿਡ ਦ ਸੁਬੀਆ ਡੂ ਟੂ ਅਰਨ ਮਨੀ, ਚਾਵਲ ਵੇਚਣ ਤੋਂ ਇਲਾਵਾ ਸੁਬੀਆ ਹੋਰ ਕੀ ਕੰਮ ਕਰਦਾ ਸੀ। ਉਹ ਪੈਸੇ ਇੰਟਰਸਟ ਤੇ ਵਿਆਜ ਤੇ ਦਿੰਦਾ ਸੀ, ਜਿਨ੍ਹਾਂ ਦਾ ਇੰਟਰਸਟ ਬਹੁਤ ਜ਼ਿਆਦਾ ਲੈਂਦਾ ਸੀ।
ਨੈਕਸਟ ਇੰਪੋਰਟੈਂਟ ਕੁਐਸਚਨ ਹੈ, ਹਾਊ ਮੱਚ ਰਾਈਸ ਡਿਡ ਸੂਬੀਆ ਐਗਰੀ ਟੂ ਸੇਲ ਦ ਮੈਨ ਐਂਡ ਫੋਰ ਹਾਊ ਮੱਚ? ਸੂਬੀਆ ਕਿੰਨੇ ਚਾਵਲ ਉਸ ਵਿਅਕਤੀ ਨੂੰ ਦੇਣ ਦੇ ਲਈ ਸਹਿਮਤ ਹੋ ਜਾਂਦਾ ਹੈ ਅਤੇ ਕਿੰਨਿਆਂ ਵਿੱਚ? ਸੂਬੀਆ ਐਗਰੀ ਟੂ ਸੇਲ ਦ ਮੈਨ ਹਾਫ ਅ ਸੇਰ ਆਫ ਰਾਈਸ। ਹੀ ਸੈਡ ਦੈਟ ਹੀ ਵੁੱਡ ਚਾਰਜ 8 ਆਨਾਸ ਹਾਫ ਅ ਰੁਪੀ ਫੋਰ ਇਟ। ਨੈਕਸਟ ਇੰਪੋਰਟੈਂਟ ਕੁਐਸਚਨ, ਵੇਅਰ ਡਿਡ ਸੁਬੀਆ ਗੋ ਟੂ ਗੈਟ ਰਾਈਸ? ਰਾਈਸ ਲੈਣ ਦੇ ਲਈ ਉਹ ਕਿੱਥੇ ਜਾਂਦਾ ਹੈ? ਨੈਕਸਟ ਇੰਪੋਰਟੈਂਟ ਕੁਐਸਚਨ, ਹਾਊ ਡਿਡ ਸੁਬੀਆ ਡਾਈ? ਡਾਈ ਦਾ ਮਤਲਬ ਸੁਬੀਆ ਕਿਵੇਂ ਮਰ ਜਾਂਦਾ ਹੈ, ਉਸਦੀ ਮੌਤ ਕਿਵੇਂ ਹੁੰਦੀ ਹੈ? ਸੁਬੀਆ ਵੈਂਟ ਟੂ ਹੀ ਸੈਕਰਟ ਗੋਡਾਊਨ ਟੂ ਗੈਟ ਦ ਰਾਈਸ ਵਾਇਲ ਹੀ ਵਾਸ ਟੇਕਿੰਗ ਆਊਟ ਰਾਈਸ ਰਾਈਸ ਬੈਗਸ ਫੈਲ ਓਵਰ ਹਿਮ ਐਸ ਅ ਰਿਜ਼ਲਟ ਆਫ ਦਿਸ ਹੀ ਡਾਈਡ। ਜਦੋਂ ਉਹ ਆਪਣੇ ਗੋਡਾਊਨ ਦੇ ਵਿੱਚ ਬੋਰੀਆਂ ਦੇ ਵਿੱਚੋਂ ਚਾਵਲ ਕੱਢ ਰਿਹਾ ਸੀ ਤਾਂ ਬੋਰੀਆਂ ਉਹਦੇ ਉੱਤੇ ਡਿੱਗ ਪੈਂਦੀਆਂ ਹੈ ਅਤੇ ਨਤੀਜੇ ਵਜੋਂ ਉਹਦੀ ਮੌਤ ਹੋ ਜਾਂਦੀ ਹੈ। ਨੈਕਸਟ ਲੈਸਨ ਥਰਡ, $1,000। ਵਾਈ ਵਾਸ ਬੋਬੀ ਗਿਲੀਅਨ ਨੋਟ ਹੈਪੀ ਵਿਦ ਦ ਮਨੀ ਗਿਵਨ ਟੂ ਹਿਮ? ਬੋਬੀ ਗਿਲੀਅਨ ਕਿਉਂ ਖੁਸ਼ ਨਹੀਂ ਸੀ ਜਿੰਨੇ ਪੈਸੇ ਉਸਨੂੰ ਮਿਲੇ ਸੀ? ਕਿਉਂਕਿ ਪੈਸਿਆਂ ਦੀ ਮਾਤਰਾ ਬਹੁਤ ਘੱਟ ਸੀ, ਇਸ ਕਰਕੇ ਉਹ ਖੁਸ਼ ਨਹੀਂ ਸੀ। ਸੈਕਿੰਡ ਇੰਪੋਰਟੈਂਟ ਕੁਐਸਚਨ, ਵਟ ਵਾਸ ਦ ਕੰਡੀਸ਼ਨ ਲੇਡ ਬਾਏ ਦ ਲਾਇਰ? ਲਾਇਰ ਨੇ ਕਿਹੜੀ ਸ਼ਰਤ ਰੱਖੀ ਸੀ? ਇਹ ਪ੍ਰਸ਼ਨ ਇੰਪੋਰਟੈਂਟ ਹੈ। ਹੂ ਐਲਸ ਗੋਟ ਦ ਮਨੀ ਐਂਡ ਹਾਊ ਮੱਚ? ਬੋਬੀ ਗਿਲੀਅਨ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਰਸਨਸ ਨੇ ਜਿਨ੍ਹਾਂ ਨੂੰ ਪੈਸੇ ਮਿਲੇ ਸੀ ਅਤੇ ਕਿੰਨੇ ਮਿਲੇ ਸੀ? ਇਹ ਵੀ ਇੰਪੋਰਟੈਂਟ। ਨੈਕਸਟ ਇੰਪੋਰਟੈਂਟ ਕੁਐਸਚਨ, ਵਟ ਡਿਡ ਗਿਲੀਅਨ ਰਾਈਟ ਇਨ ਹਿਸ ਨੋਟ? ਉਸਨੇ ਆਪਣੇ ਨੋਟ ਦੇ ਵਿੱਚ ਕੀ ਲਿਖਿਆ? ਇਹ ਪ੍ਰਸ਼ਨ ਤੁਸੀਂ ਲਰਨ ਕਰ ਸਕਦੇ ਹੋ। ਨੈਕਸਟ ਲੈਸਨ 4, ਦ ਡਾਇੰਗ ਡਿਟੈਕਟਿਵ। ਸੈਕਿੰਡ ਕੁਐਸਚਨ ਇੰਪੋਰਟੈਂਟ ਹੈ, ਵੇਅਰ ਡਿਡ ਹੋਮਸ ਗੈਟ ਦ ਇਲਨੈਸ ਫਰੋਮ? ਨੈਕਸਟ ਇੰਪੋਰਟੈਂਟ ਕੁਐਸਚਨ, ਵਟ ਵਾਸ ਹੋਮਸ ਕੰਡੀਸ਼ਨ ਵੈਨ ਵਾਟਸਨ ਸਾ ਹਿਮ? ਵਾਈ ਡਿਡ ਹੋਮਸ ਨੋਟ ਲੈਟ ਵਾਟਸਨ ਐਗਜ਼ਾਮਿਨ ਹਿਮ? ਇੰਪੋਰਟੈਂਟ ਕੁਐਸਚਨਸ ਨੇ। ਵਾਈ ਡਿਡ ਵਾਟਸਨ ਨੋਟ ਕਮ ਬੈਕ ਵਿਦ ਸਮਿਥ? ਨੈਕਸਟ, ਹੂ ਵਾਸ ਵਿਕਟਰ ਸਮਿਥ? ਵਟ ਹੈਪਨ ਟੂ ਹਿਮ ਐਂਡ ਵਾਈ? ਨੈਕਸਟ, ਹੂ ਅਰੈਸਟਡ ਸਮਿਥ? ਵਟ ਵਰ ਦ ਚਾਰਜਸ ਅਗੇਂਸਟ ਹਿਮ? ਸਮਿਥ ਕੌਣ ਸੀ ਅਤੇ ਸਮਿਥ ਨੂੰ ਕੌਣ ਅਰੈਸਟ ਕਰਦਾ ਹੈ ਅਤੇ ਉਸ ਦੇ ਖਿਲਾਫ ਕੀ
ਚਾਰਜ ਲੱਗੇ ਹੋਏ ਸੀ। ਲੈਸਨ 5, ਹਾਊ ਮੱਚ ਲੈਂਡ ਡਸ ਅ ਮੈਨ ਨੀਡ। ਪਹਿਲਾ ਪ੍ਰਸ਼ਨ, ਵਟ ਡਿਡ ਦ ਟੂ ਵੁਮਨ ਡਿਸਕਸ? ਵਰ ਦੇ ਰਿਲੇਟਡ ਟੂ ਈਚ ਅਦਰ? ਇੰਪੋਰਟੈਂਟ ਕੁਸ਼ਚਨ ਹੈ। ਥਰਡ ਕੁਸ਼ਚਨ ਇੰਪੋਰਟੈਂਟ ਹੈ। ਫੋਰਥ ਕੁਸ਼ਚਨ ਵੀ ਇਹਦਾ ਇੰਪੋਰਟੈਂਟ ਹੈ। ਫਿਫਥ ਕੁਸ਼ਚਨ ਵੀ ਇਹਦਾ ਇੰਪੋਰਟੈਂਟ ਹੈ। ਸੈਵਨਥ ਕੁਸ਼ਚਨ ਵੀ ਇਹਦਾ ਇੰਪੋਰਟੈਂਟ ਹੈ। ਐਂਡ ਦ ਲਾਸਟ, ਵਟ ਇਜ਼ ਦ ਮੋਰਲ ਆਫ ਦ ਸਟੋਰੀ? ਇਹ ਕੁਸ਼ਚਨ ਵੀ ਇਹਦਾ ਇੰਪੋਰਟੈਂਟ ਹੈ। ਲੈਸਨ 6, ਰਿਟਰਨ ਟੂ ਏਅਰ। ਪਹਿਲਾ ਪ੍ਰਸ਼ਨ, ਵਾਈ ਵਾਸ ਦ ਬੋਏ ਕਾਲ ਸੋਸੇਸ? ਇੰਪੋਰਟੈਂਟ ਕੁਸ਼ਚਨ ਹੈ। ਸੈਕਿੰਡ, ਵਾਈ ਡਿਡ ਦ ਬੋਏ ਨੋਟ ਲਾਈਕ ਡਾਈਵਿੰਗ? ਵਟ ਇਜ਼ ਦ ਡਕ ਡਾਈਵਿੰਗ? ਇੰਪੋਰਟੈਂਟ ਹੈ। ਵਾਈ ਕੁਡ ਨੋਟ ਸੋਸੇਸ ਸੀ ਇਨਸਾਈਡ ਦ ਵਾਟਰ? ਵੇਅਰ ਡਿਡ ਸੋਸੇਸ ਰੀਚ ਵਾਇਲ ਸਵਿਮਿੰਗ? ਵਟ ਡਿਡ ਸੋਸੇਸ ਡੂ ਵਿਦ ਦ ਟਿਨ ਬਾਕਸ? ਇੰਪੋਰਟੈਂਟ ਕੁਸ਼ਚਨਸ ਨੇ। ਸਪਲੀਮੈਂਟਰੀ ਰੀਡਰਸ ਤੇ ਇਹ ਸਾਰੇ ਕੁਸ਼ਚਨਸ ਜਿਹੜੇ ਨੇ ਇੰਪੋਰਟੈਂਟ ਨੇ। ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਐਗਜ਼ਾਮ ਦੇ ਵਿੱਚ ਪ੍ਰਸ਼ਨ ਪੁੱਛੇ ਜਾਣਗੇ। ਤੁਸੀਂ ਇਹਨਾਂ ਸਾਰੇ ਪ੍ਰਸ਼ਨਾਂ ਨੂੰ ਲਰਨ ਕਰੋਗੇ।